ਸਤਿ ਸ਼੍ਰੀ ਅਕਾਲ ਦੋਸਤੋ, ਮਿਸਟਰ ਬਰਾੜ YouTube ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਦੇਖਾਂਗੇ PDF ਕਿੱਦਾਂ ਬਣਾ ਸਕਦੇ ਹਾਂ, ਐਡਿਟ ਵੀ ਕਰ ਸਕਦੇ ਹਾਂ ਇਸ ਐਪ ਵਿੱਚ ਆਪਾਂ। ਸਭ ਤੋਂ ਪਹਿਲਾਂ ਆਪਾਂ NPAS 2 ਲੈ ਕੇ ਸਿਲੈਕਟ ਕਰਾਂਗੇ, ਜੋ ਸਭ ਤੋਂ ਪਹਿਲੀ ਸਾਈਟ ਆ ਜੂਗੀ ਉਸ 'ਤੇ ਕਲਿੱਕ ਕਰਾਂਗੇ ਜੀ। ਅਤੇ ਵਿੰਡੋ ਆਪਣਾ ਆਪਰੇਟਿੰਗ ਸਿਸਟਮ ਵਿੰਡੋ ਆ ਜੀ, ਆਪਾਂ ਵਿੰਡੋ ਦਾ ਡਾਊਨਲੋਡ ਕਰਾਂਗੇ। ਤੁਹਾਡਾ ਮੈਕ ਹੈ ਜਾਂ ਲੂਮੀਨੈਕਸ ਜਾਂ ਕੋਈ ਵੀ ਹੈ, ਤੁਸੀਂ ਇਹਨਾਂ 'ਚੋਂ ਡਾਊਨਲੋਡ ਕਰ ਸਕਦੇ ਹਾਂ। ਆਪਾਂ ਇੰਸਟਾਲ ਲਿਖਿਆ ਜਿੱਥੇ EXE ਲਿਖਿਆ ਹੋਇਆ ਉਸ 'ਤੇ ਕਲਿੱਕ ਕਰਾਂਗੇ ਜੀ, ਅਤੇ ਆਪਣੀ ਐਪ ਡਾਊਨਲੋਡ ਲੱਗ ਜੂਗੀ। ਡਾਊਨਲੋਡ ਹੋਣ ਤੋਂ ਬਾਅਦ ਆਪਾਂ ਇਹਨੂੰ ਇੰਸਟਾਲ ਕਰ ਲਾਂਗੇ ਜੀ। ਮੇਰੀ ਪਹਿਲਾਂ ਹੀ ਇੰਸਟਾਲ ਕੀਤੀ ਹੋਈ ਆ, ਅਤੇ ਆਪਾਂ ਇਸ ਐਪ ਨੂੰ ਓਪਨ ਕਰਾਂਗੇ। ਓਪਨ ਕਰਕੇ ਆਪਾਂ ਸਭ ਤੋਂ ਪਹਿਲਾਂ ਪ੍ਰੋਫਾਈਲ 'ਤੇ ਕਲਿੱਕ ਕਰਾਂਗੇ, ਫਿਰ ਨਿਊ 'ਤੇ ਕਲਿੱਕ ਕਰਾਂਗੇ, ਅਤੇ ਫਿਰ ਆਪਣਾ ਜੋ ਵੀ ਪ੍ਰਿੰਟਰ ਹੈ ਇੱਥੇ ਉਸਨੂੰ ਸਿਲੈਕਟ ਕਰਾਂਗੇ। ਜੋ ਵੀ ਤੁਹਾਡੇ ਪ੍ਰਿੰਟਰ ਇੰਸਟਾਲ ਆ PC 'ਚ ਉਹ ਇੱਥੇ ਸ਼ੋਅ ਹੋਣ ਲੱਗ ਪਊਗਾ ਜੀ, ਅਤੇ ਜਿਹੜਾ ਤੁਸੀਂ ਪ੍ਰਿੰਟਰ ਐਡ ਕਰਨਾ ਉਹ ਦੋਵਾਂ 'ਚੋਂ ਐਡ ਕਰ ਸਕਦੇ ਹਾਂ। ਅਤੇ ਓਕੇ 'ਤੇ ਕਲਿੱਕ ਕਰੋਗੇ, ਅਤੇ ਫਿਰ ਆਪਣੀ ਪੇਜ ਸਾਈਜ਼ ਨੂੰ ਸਿਲੈਕਟ ਕਰਾਂਗੇ। ਜੋ ਵੀ ਤੁਹਾਡਾ ਪੇਨ ਜ਼ਿਆਦਾਤਰ ਆਪਾਂ A4 ਹੀ ਕਰਦੇ ਹਾਂ, ਤਾਂ ਆਪਾਂ A4 ਸਿਲੈਕਟ ਕਰਾਂਗੇ। ਰੈਗੂਲੇਸ਼ਨ 'ਤੇ ਕਲਿੱਕ ਕਰਾਂਗੇ, ਰੈਗੂਲੇਸ਼ਨ ਜੋ ਵੀ ਹੈ ਰੱਖਣੀ ਚਾਹੋ ਤੁਸੀਂ ਰੱਖ ਸਕਦੇ ਹੋ, ਅਤੇ ਓਕੇ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਆਪਾਂ ਫਿਰ ਨਿਊ 'ਤੇ ਸਿਲੈਕਟ ਕਰਾਂਗੇ। ਦੂਸਰਾ ਪ੍ਰਿੰਟਰ ਐਡ ਕਰਨਾ ਚਾਹੋ ਤਾਂ ਉਹ ਵੀ ਐਡ ਕਰ ਸਕਦੇ ਹਾਂ, ਅਤੇ ਉਸੇ ਤਰੀਕੇ ਨਾਲ ਦੂਸਰਾ ਪ੍ਰਿੰਟਰ ਵੀ ਐਡ ਹੋ ਜਾਣਾ। ਪੇਜ ਜੋ ਵੀ ਤੁਸੀਂ ਸਿਲੈਕਟ ਕਰਨਾ ਸਿਲੈਕਟ ਕਰ ਸਕਦੇ ਹੋ, ਅਤੇ ਓਕੇ 'ਤੇ ਕਲਿੱਕ ਕਰੋ। DPI ਰੈਗੂਲੇਸ਼ਨ ਆਪਣੇ ਹਿਸਾਬ ਨਾਲ ਰੱਖ ਸਕਦੇ ਹਾਂ, ਜਿੰਨੀ ਵੀ ਆਪਾਂ ਰੱਖਣੀ ਚਾਹੀਦੀ ਆ। ਅਤੇ ਉਸ ਤੋਂ ਬਾਅਦ ਆਪਾਂ ਡਨ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਆਪਾਂ ਸਕੈਨ ਕਰਨੇ ਆ ਡਾਕੂਮੈਂਟ ਦਾ, ਸਕੈਨ 'ਤੇ ਕਲਿੱਕ ਕਰਾਂਗੇ, ਅਤੇ ਆਪਣਾ ਡਾਕੂਮੈਂਟ ਸਕੈਨ ਹੋਣ ਲੱਗ ਪਊਗਾ। ਇਸ ਟਾਈਮ ਆਪਣੇ ਕੋਲ ਕੋਈ ਡਾਕੂਮੈਂਟ ਨਹੀਂ ਹੈਗਾ, ਤਾਂ ਆਪਾਂ ਕੈਂਸਲ ਕਰ ਰਹੇ ਹਾਂ। ਇਹਦੇ ਵਿੱਚ ਤੁਸੀਂ ਇੰਪੋਰਟ 'ਤੇ ਕਰਕੇ ਕੋਈ ਵੀ ਡਾਕੂਮੈਂਟ ਐਡ ਕਰ ਸਕਦੇ ਹੋ। ਜਿਹੜਾ ਤੁਸੀਂ ਪਹਿਲਾਂ ਕ੍ਰੀਏਟ ਕੀਤਾ ਹੋਇਆ ਉਹਦੇ ਵਿੱਚ ਹੋਰ ਪੇਜ ਐਡ ਕਰਨਾ ਚਾਹੋ, ਸਕੈਨ ਕਰਕੇ ਐਡ ਕਰ ਸਕਦੇ ਹੋ। ਜਾਂ ਇਹਦੇ ਵਿੱਚੋਂ ਕੋਈ ਪੇਜ ਤੁਸੀਂ ਡਿਲੀਟ ਕਰਨਾ ਵਾ ਤਾਂ ਡਿਲੀਟ ਵੀ ਕਰ ਸਕਦੇ ਹੋ, ਜਾਂ ਇਹਦੇ ਵਿੱਚੋਂ ਕੋਈ ਪੇਜ ਤੁਸੀਂ JPG 'ਚ ਸੇਵ ਕਰਨਾ ਤਾਂ ਇਹਦੇ ਵਿੱਚ JPG 'ਚ ਵੀ ਸੇਵ ਕਰ ਸਕਦੇ ਹੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮਿਸਟਰ ਬਰਾੜ, ਅਤੇ ਇਸ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਜਾਂ ਹੋਰ ਇਸ ਤਰੀਕੇ ਦੀ ਤੁਹਾਨੂੰ ਵੀਡੀਓ ਚਾਹੀਦੀ ਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਤੁਹਾਨੂੰ ਉਸ ਐਪ 'ਤੇ ਵੀਡੀਓ ਬਣਾ ਕੇ ਜ਼ਰੂਰ ਦੇਵਾਂਗੇ। ਧੰਨਵਾਦ ਜੀ।